20 ਫਰਵਰੀ ਨੂੰ ਹੋਣ ਜਾ ਰਹੀਆਂ ਪੰਜਾਬ ਅੰਦਰ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਇਸ ਸਮੇਂ ਸਾਰੀਆਂ ਪਾਰਟੀਆਂ ਭੱਬਾ ਭਾਰ ਹੋਈਆਂ ਪਈਆਂ ਨੇ ਤੇ ਆਪਣੇ ਆਪਣੇ ਹਲਕੇ ਵਿੱਚ ਭਰਮੀਆਂ ਚੋਣ ਮੀਟਿੰਗਾਂ ਕਰ ਵੋਟਰਾਂ ਨੂੰ ਆਪਣੇ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕਰ ਰਹੀਆਂ ਨੇ। ਹਲਕਾ ਬੰਗਾ ਤੋਂ ਜੇਕਰ ਅਕਾਲੀ ਬਸਪਾ ਗੜਚੋੜ ਦੇ ਉਮੀਦਵਾਰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੀ ਗੱਲ ਕਰੀਏ ਤਾਂ ਇਹਨਾਂ ਵੱਲੋਂ ਵੀ ਹਲਕੇ ਵਿੱਚ ਭਰਮੀਆਂ ਚੋਣ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਤਹਿਤ ਹਲਕਾ ਬੰਗਾ ਦੇ ਪਿੰਡ ਗਦਾਣੀ ਅਤੇ ਝੰਡੇਰਾ ਖੁਰਦ ਵਿਖੇ ਭਰਮੀਆਂ ਚੋਣ ਮੀਟਿੰਗਾਂ ਕੀਤੀਆਂ ਗਈਆਂ। ਆਪਣੇ ਸੰਬੋਧਨ ਵਿੱਚ ਜਿੱਥੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਵਿਧਾਇਕ ਹੁੰਦਿਆਂ ਹਲਕੇ ਵਿੱਚ ਕੀਤੇ ਵਿਕਾਸ ਕੰਮਾਂ ਪ੍ਰਤੀ ਵੋਟਰਾਂ ਨੂੰ ਜਾਣੂ ਕਰਵਾਇਆ, ਉੱਥੇ ਕਾਂਗਰਸ ਪਾਰਟੀ ਦੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਕਾਂਗਰਸ ਪਾਰਟੀ ਨੇ ਆਪਣੇ ਕਾਰਜਕਾਲ ਦੌਰਾਨ ਕੋਈ ਵੀ ਵਿਕਾਸ ਦਾ ਕੰਮ ਨਹੀਂ ਕਰਵਾਇਆ, ਜਿਸ ਕਾਰਨ ਪੰਜਾਬ ਦੀ ਜਨਤਾ ਇਸ ਸਮੇਂ ਕਾਂਗਰਸ ਪਾਰਟੀ ਤੋਂ ਦੁਖੀ ਹੋ ਚੁੱਕੀ ਹੈ ਤੇ ਪੰਜਾਬ ਅੰਦਰ ਅਕਾਲੀ ਬਸਪਾ ਗੜਚੋੜ ਦੀ ਸਰਕਾਰ ਬਣਾਉਣ ਨੂੰ ਉਤਾਵਲੀ ਹੈ। ਉਹਨਾਂ ਸਮੂਹ ਵੋਟਰਾਂ ਨੂੰ ਵਿਸ਼ਵਾਸ ਦਵਾਇਆ ਕਿ 10 ਮਾਰਚ ਤੋਂ ਬਾਅਦ ਪੰਜਾਬ ਅੰਦਰ ਅਕਾਲੀ ਬਸਪਾ ਗੜਚੋੜ ਦੀ ਸਰਕਾਰ ਬਣੇਗੀ ਤੇ ਹਲਕੇ ਵਿੱਚ ਅਧੂਰੇ ਪਏ ਵਿਕਾਸ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਵਾਉਣਗੇ। ਉਹਨਾਂ ਸਮੂਹ ਵੋਟਰਾਂ ਨੂੰ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਸਵਾਰ ਕਾ ਬੰਗਾ ਦੇ ਪਿੰਡਾਂ ਦਾ ਸੀ, ਇਹਦੇ ਵਿੱਚ ਵੱਖ ਵੱਖ ਪਿੰਡਾਂ ਦਾ ਦੌਰਾ ਕੀਤਾ। ਸਭ ਤੋਂ ਪਹਿਲਾਂ ਕਲੇਰਾਂ, ਫਿਰ ਬੀਸਰਾ, ਗਦਾਣੀ। ਅੱਜ ਜਿੱਥੇ ਵੀ ਅਸੀਂ ਜਾਂਦੇ ਹਾਂ, ਜਿਸ ਤਰ੍ਹਾਂ ਦਾ ਹੁੰਗਾਰਾ ਸਾਡੇ ਵੋਟਰ ਸਪੋਰਟਰ ਪਾਰਟੀ ਵਰਕਰ ਜਿਸ ਤਰ੍ਹਾਂ ਦਾ ਹੁੰਗਾਰਾ ਦੇ ਰਹੇ ਆ, ਇਹ ਯਕੀਨਨ ਹੈ ਕਿ ਜਿਹੜੀ ਅਗਲੀ ਸਰਕਾਰ ਜਿਹੜੀ ਬਣ ਜਾ ਰਹੀ ਆ ਉਹ ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਬਣੇਗੀ। ਪਰ ਮੈਂ ਇਹ ਸਾਰਿਆਂ ਨਾਲ ਵਾਅਦਾ ਕਰਦਾ ਕਿ ਜਿਹੜੇ ਵੀ ਅਸੀਂ ਵਾਅਦੇ ਕਰਦੇ ਹਾਂ ਉਹਦੇ ਨੂੰ ਪੂਰੇ ਕਰਨ ਲਈ ਦਿਨ ਰਾਤ ਇੱਕ ਕਰਾਂਗੇ, ਕਿਉਂਕਿ ਲੋਕਾਂ ਦੀ ਜ਼ੁਬਾਨ 'ਤੇ ਹੀ ਕਹਿੰਦਾ ਲੋਕਾਂ ਨੂੰ ਵਿਸ਼ਵਾਸ ਹੁੰਦਾ। ਜਿੱਦਾਂ ਬਹੁਤ ਲੋਕ ਤੁਹਾਨੂੰ ਗਰੰਟੀਆਂ ਦੇਣਗੇ, ਬਹੁਤ ਲੋਕ ਕਹਿਣਗੇ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵਾਅਦੇ ਅਸੀਂ ਕਰ ਰਹੇ ਹਾਂ ਉਹਨੂੰ ਪੂਰਾ ਕਰਨ ਦੀ ਦਿਨ ਰਾਤ ਇੱਕ ਕਰਾਂਗੇ, ਔਰ ਜੇਕਰ ਨਾ ਕਰ ਸਕੇ ਤਾਂ ਅਗਲੀ ਵਾਰੀ ਤੁਹਾਡੇ ਕੋਲ ਵੋਟਾਂ ਲਈ ਨਹੀਂ ਆਵਾਂਗੇ। ਇੱਕ ਵਾਰ ਤੁਸੀਂ ਸਾਨੂੰ ਮੌਕਾ ਦਿਓ, ਸਰਕਾਰ ਬਣੀ, ਹਰ ਤਰ੍ਹਾਂ ਹਰ ਹੀਲੇ ਤੁਹਾਡੇ ਨਾਲ ਆ, ਤੁਹਾਡੇ ਨਾਲ ਰਵਾਂਗੇ। ਉੱਧਰ ਪਿੰਡ ਵਾਸੀਆਂ ਨੇ ਵੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੂੰ ਵਿਸ਼ਵਾਸ ਦਵਾਇਆ ਕਿ ਉਹ ਇਹਨਾਂ ਚੋਣਾਂ ਵਿੱਚ ਉਹਨਾਂ ਨੂੰ ਵੱਡੇ ਮਾਰਜਨ ਨਾਲ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਣਗੇ। ਸੁਖਵਿੰਦਰ ਸਿੰਘ ਗੋਇਲ, ਪ੍ਰਧਾਨ ਯੂਥ ਅਕਾਲੀ ਦਲ ਅਮਰੀਕਾ। ਅਸੀਂ ਇੱਥੇ ਇਲੈਕਸ਼ਨ ਦੇ ਵਿੱਚ ਆਪਣਾ ਯੂਨਿਟ ਲੈ ਕੇ ਅਮਰੀਕਾ ਤੋਂ ਪਹੁੰਚੇ ਹੋਏ ਹਾਂ। ਮੈਂ ਇਸ ਵੇਲੇ ਹਲਕਾ ਬੰਗਾ ਦੇ ਵਿੱਚ ਹਾਂ। ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੋ ਕਿ ਮੌਜੂਦਾ MLA 17 ਵਿੱਚ ਵੀ ਜਿੱਤੇ ਸਨ, ਅਤੇ ਮੈਂ ਉਹਨਾਂ ਦੇ ਨਾਲ ਪਿੰਡਾਂ ਦੇ ਜਲਸਿਆਂ ਵਿੱਚ ਹਾਜ਼ਰੀ ਲਵਾਉਂਦਾ ਹਾਂ। ਸੋ ਮੈਂ ਇਹ ਦੇਖਦਾ ਜਿੱਥੇ ਵੀ ਡਾਕਟਰ ਸਾਹਿਬ ਜਾਂਦੇ ਹਨ ਉੱਥੇ ਭਰਮੇ ਇਕੱਠ ਹੁੰਦੇ ਹਨ। ਸੋ ਮੈਂ ਸਮਝਦਾ ਇਹ ਇਸ ਗੱਲ ਦਾ ਸੰਕੇਤ ਹੈ ਕਿ ਆਉਣ ਵਾਲੀ ਜਿਹੜੀ ਆ 20 ਫਰਵਰੀ ਨੂੰ ਜਿਹੜੀ ਇਲੈਕਸ਼ਨ ਹੋ ਰਹੀ ਆ, ਵੱਧ ਤੋਂ ਵੱਧ ਲੋਕ ਤਕੜੇ ਦਾ ਬਟਨ ਦਬਾਉਣਗੇ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਵਿੱਚ, ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਜਿਹੜੀ ਪੂਰੀ ਜ਼ਰੂਰ ਬਣੂਗੀ, ਕਿਉਂਕਿ ਮੈਂ ਹਰੇਕ ਪਿੰਡ ਵਿੱਚ ਡਾਕਟਰ ਸਾਹਿਬ ਨਾਲ ਇੱਥੇ ਵਿਜ ਰਿਹਾ ਹਾਂ ਬੰਗਾ ਹਲਕੇ ਦੇ ਵਿੱਚ, ਕਿ ਲੋਕਾਂ ਦਾ ਭਰਮਾ ਉਤਸ਼ਾਹ, ਭਰਮਾ ਹੰਗਾਰਾ ਜਿਸ ਤਰ੍ਹਾਂ ਵਿਜ ਰਿਹਾ, ਇਹ ਉਸ ਗੱਲ ਦਾ ਸੰਕੇਤ ਹੈ। ਮੈਂ ਸਮਝਦਾ ਕਿ ਬਹੁਮਤ ਨਾਲ ਡਾਕਟਰ ਸੁੱਖੀ ਦੀ ਬਹੁਮਤ ਨਾਲ, ਜਿਹੜਾ ਅੱਗੇ ਪਿਛਲੀ ਵਾਰੀ ਜਿੱਤੇ ਸੀ ਉਸ ਤੋਂ ਵੀ ਜ਼ਿਆਦਾ ਵੋਟਾਂ ਨਾਲ ਲੈ ਕੇ ਵੱਧ ਤੋਂ ਵੱਧ ਵੋਟਾਂ ਨਾਲ ਬੰਗਾ ਹਲਕੇ ਨੂੰ ਜਿੱਤਾਂਗੇ।